पाम ऑयल बहुत यूज हो रहा, पाम ऑयल साडे शरीर वास्ते बहुत माड़ा है। सो दैट्स व्हाई ही सोचा कि जेड़ा देसी घी चाव नु जी मतलब रिप्रेजेंट किया है। इसका प्राइस हैगा सिर्फ 100 रुपए, 100 रुपया फुल प्लेट का प्राइस है। मीन सॉस है ए सर, साडी स्पेशल है। सो गाइस जेड़े सरदार जी दे नाल मैं आज तो हन मिलवाउन लगा मैं, वह म्यूजिशियन भी ने ते तबला ट्रेनर भी ने ते नाल ही अपना जेड़ा है देसी घ्यो वाली चाप का बिजनेस जेड़ा है उनू करदे पए ने। भलाई चाव वैसे बिल्कुल बेस्ट है। सत सारों, मेरा नाम है जी जगजीत सिंह। मैं 2012 तो मतलब स्टार्ट किया म्यूजिक टीचर की जॉब, 2012 तो लैके मतलब जब तक लॉकडाउन होंगे तद तक मैं रेगुलर जी जॉब करता रहा। लॉकडाउन के फिर कुछ हालात इदा के बने तुम पता, वैसे वो तो सारे वास्ते ही जी जी जी, आप ना ही किसी को दिन तो दिखावे ना। सही गल। तो सर फिर मैं लॉकडाउन के साग तो मक्की रोटी का काम शुरू किया। रणजीत रैम ने शॉप ली सी मैं, ताकि मैं लगता है कि शॉप के उपर काम मतलब वधिया चलेगा। उत्थे गाहक नहीं सी इन्ना होंदा कि कलोनी दे विच सी शॉप सी, गाहक नहीं सी खड़ता इन्ना। सो मैं जिदे करके कार्ड लाउणी पई, कार्ड मैं लाई है जी कुछ 3 महीने लाई है पहला जी। साग दी मक्की रोटी तुहानूं पता सीजन हुंदा है, उस तो बाद मैं कुल्फी का काम शुरू किया जो सीजन आउट हो गया उसका काम करता है जी। उस तो बाद वो भी एक सीजन वाला ही काम है। सो वो मैं 4-5 महीने काम उन्होंने दिनों के 4-5 बजे लॉकडाउन हो जाता है। सो किसी को भी मतलब खड़न की इजाजत नहीं मिलती थी। 6 बजे जाके तो मैं 4-3 बजे तक सारी तैयारी करनी, तैयारी करद्या करद्या फिर उस तो बाद कला हों शरीर इन्नी जान नहीं रही थी। जब तक शाम को 5 बजे तो अगर मैं गलिया गलिया भी वेचन जाता तो गर्मी इन्नी ज़्यादा होंगी सी, मतलब किसी ने पानी पिला देना तरस करके, बस शाम तक इन्ना ज़्यादा थक जाना कि रात को घर आने की भी हिम्मत नहीं होंगी सी कई बार। एक्चुअली मेरे ना एक दोस्त ही वो करते होंगे सी चाम का काम जी, तो मैं फिर उन्होंने को ही सीखा सी काम दोबारा जी। उन्होंने को सीख के तो मैं मतलब उत्थे लाउंदा रहा, उत्थे काफ़ी अच्छा रिस्पॉन्स सी, लेकिन दूर करके फिर मैं छड़ता सी। ये शाम को 5 बजे तो लैके रात 11 बजे तक चलता है। 5 बजे तो लैके रात 11 बजे तक। 11 बजे फिर तो सर पहला तो स्कूल जाना होंगे है, हूँ भी जॉब कर रहा वहाँ तबला ट्रेनर ही है। अच्छा तबला ट्रेनर, तबला और नाल मैं मार्शल आर्ट गतका भी सिखाता जी जी। जॉब तो बाद फिर मैं सारा जो भी मटीरियल मैं चाहिए होंगे शॉप वास्ते वो सारा इकट्ठा करना, उस तो बाद मैं शाम फिर अज तो लैके 11 बजे तक इतनी चाहिए। छियाटे तो चलो नहीं है, मैं लगता जितों तक शहर भी अपना अमृतसर भी लोगों को शायद हो प्योर देसी घ्यो की है। तुम पता है कि जो मक्खन आ रहा अजकल बटर कह दें है ना, वो भी कोई बहुत वधिया नहीं आ रहा। पाम ऑयल बहुत यूज हो रहा, पाम ऑयल साडे शरीर वास्ते बहुत माड़ा है। सो दैट्स व्हाई सोचा कि जो देसी घ्यो की चाव नूं जी मतलब रिप्रेजेंट की। साढ़े को सर पहला तो चाप है, मलाई चाप, चारी है, लैमन है, मसाला चाप है, हरियाली चाप है, फिर उस तो बाद पनीर टिक्का है, फिर मोमोस आ जाते हैं, स्टीम मोमोस है, मलाई है, रोस्टड है, रोस्टड मलाई मोमोस है, कुरकरे मोमोस है, फ्राई मोमोस है, स्वीट कॉर्न है, फिर स्वीट कॉर्न चाट है। ये तुम स्पेशल देसी घ्यो की मलाई चाप तो सत श्रीकाल जी सारा, मेरा नाम है जसपाल सिंह एंड तुहाडा मेरी अज दी नवीं वीडियो दे विच स्वागत है जी। ते अज दे व्लॉग दे विच असीं आए हां सरदार जी चांप वालियां दे कोल। ते इत्थों दी खासियत इह आ कि इत्थे सानूं जिहड़ी आ देसी घ्यो वाली स्पैशल चांप मिलेगी। ते इह असीं इस टाइम हैगे आ छियाटा लोकेशन दे विच, ते सामने गुरद्वारा हैगा वा छियाटा साहिब। ते अज असीं सरदार जी कोल आए हां, ते इत्थों दी जिहड़ी स्पैशल चांप हैगी उह असीं अज टेस्ट करांगे। तो अज चलदे आ उहनां दे कोल ते जाके तुहानूं दिखाउंदे आ, ते नाले असीं जिहड़ी चांप आ उह टेस्ट करके देखदे आ इतना दा टेस्ट किवें दा हैगा वा। Welcome to my party, we're just getting started. A life is a dream or a nightmare scarring. Hand me a drink cuz I think I'm going all in. ਭਾਈ ਸਤਿ ਸ਼੍ਰੀ ਅਕਾਲ। ਭਾਜੀ ਤੁਸੀਂ ਇੱਥੇ ਦੀ ਜਿਹੜੀ ਸਪੈਸ਼ਲ ਚਾਹ ਟੇਸਟ ਕੀਤੀ ਤੁਹਾਨੂੰ ਕਿਵੇਂ ਦੀ ਲੱਗਦੀ ਹੈ? ਮਲਾਈ ਚਾਹ ਵੈਸੇ ਬਿਲਕੁਲ ਬੈਸਟ ਆ। ਜੀ ਆਪਣੇ ਸਿੱਟੇ ਤੇ ਸ਼ਾਮ ਨੂੰ ਮਾਰਕੀਟ ਆਉਂਦੇ ਆ ਮੈਂ ਤੇ ਮੇਰੀ ਵਾਈਫ ਤੇ ਖਾ ਕੇ ਜਾਂਦੇ ਆ। बाकी
ਜਦੋਂ ਦੀ ਸ਼ਾਪ ਓਪਨ ਹੋਈ ਆ ਸਾਈ ਦੇ ਲਾ ਲਾਂਗੇ 104 ਕਿਲੋਮੀਟਰ ਪਿੰਡ ਆ ਜਰੂਰ ਆਏਗਾ ਆਪਾਂ ਸ਼ਾਮ ਨੂੰ ਠੀਕ ਹੈ ਜੀ ਘੁੰਮਦੇ ਫਿਰਦੇ ਮਤਲਬ ਕਿਹੜਾ ਵੱਜ ਜਾਂਦਾ ਜੀ ਹਾਂਜੀ ਬਿਲਕੁਲ ਬਿਲਕੁਲ ਸ਼ਾਮ ਨੂੰ ਸਾਡੇ ਸ਼ਹਿਰ ਦੇ ਬਿਲਕੁਲ ਸਾਹਮਣੇ ਆਪੋਜ਼ਿਟ ਆ ਤਾਂ ਸਰਦਾਰ ਦੀ ਵੈਜ ਚਾਪ ਦੇ ਨਾਲ ਮੈਨੂੰ ਲੱਗਦਾ ਹੈ ਸਾਰੇ ਵੇਖਣ ਬੇਸਿਕ ਹੋਲੀ ਟੇਸਟ ਕਰਦੇ ਨੇ ਮੇਰੇ ਦਾ ਚੈਨਲ ਹੈ ਵੈਸੇ ਮੌਸਮੀ ਏਰੀਆ ਵੀ ਦੇਖਦੇ ਰਹੀਦੇ ਆਪਾਂ ਸਾਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਰੈਂਡ ਦੇ ਵਿੱਚ ਆਪਣੀ ਇਹਦੀ ਵੀਡੀਓ ਸ਼ੇਅਰ ਕਰਿਓ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਮਤਲਬ ਗੱਲ ਇਹ ਆ ਕਿ ਹਾਈਜੀਨ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਵਾ ਪੂਰਾ ਸਰ ਅਤੇ ਬੜੀ ਪ੍ਰੀਪਰੇਸ਼ਨ ਘਰੇ ਹੁੰਦੀ ਆ ਉਹ ਵੀ ਗਲਵਸ ਪਾ ਕੇ ਹੁੰਦੀ ਆ ਠੀਕ ਹੈ ਜੀ ਮਤਲਬ ਜੋ ਤੁਸੀਂ ਪ੍ਰਿਪੇਅਰ ਕਰਦੇ ਹੋ ਪਹਿਲੇ ਤੁਸੀਂ ਉਹ ਵੀ ਘਰੇ ਤੁਸੀਂ ਸਾਹਮਣੇ ਹੋ ਰਿਹਾ ਇੱਥੇ ਨਹੀਂ ਘਰੇ ਵੀ ਇੱਦਾਂ ਹੁੰਦਾ ਘਰੇ ਵੀ ਮਤਲਬ ਹਾਈਜੀਨਿਕ ਤੇ ਪੂਰਾ ਖਾਸ ਧਿਆਨ ਰੱਖਿਆ ਜਾਂਦਾ ਅਤੇ ਇਹ ਜਿਹੜੀ ਚਾਹ ਪੈ ਗਈ ਹੈ ਇਹ ਰੋਸਟ ਹੋਣ ਵਾਸਤੇ ਜਿਹੜੀ ਆ ਸੀਖ ਦੇ ਵਿੱਚ ਲੱਗ ਰਹੀ ਆ ਸੋ ਗਾਈਜ਼ ਤੁਸੀਂ ਦੇਖ ਸਕਦੇ ਹੋ ਕਿ ਚਾਂਪ ਅਤੇ ਮੋਮੋਜ਼ ਨੂੰ ਜਿਹੜਾ ਆ ਪਕਾਇਆ ਜਾ ਰਿਹਾ ਵਾ ਅਤੇ ਪਕਾਉਣ ਤੋਂ ਬਾਅਦ ਇਹ ਜਿਹੜੇ ਆ ਸਰਵ ਕੀਤੇ ਜਾਣਗੇ ਸੋ ਇਹ ਹੁਣ ਰੈਡੀ ਹੋ ਗਈ ਜੇ ਇਹ ਬਿਲਕੁਲ ਰੈਡੀ ਟੂ ਸਰਵ ਜੇ ਸਰ ਜੀ ਜੀ ਅਤੇ ਇਹ ਮਤਲਬ ਪੂਰੀ ਜਿਹੜੀ ਰਾੜ ਕੇ ਭਾਜੀ ਉਹਨਾਂ ਨੇ ਜਿਹੜੀ ਰੱਖੀ ਆ ਅਤੇ ਇਹਦੇ ਉੱਪਰ ਦੇਸੀ ਘਿਓ ਲਗਾ ਦਿੱਤਾ ਹੋਇਆ ਜੇ ਭਾਜੀ ਬਿਲਕੁਲ ਬਿਲਕੁਲ ਲੱਗ ਗਿਆ ਸਰ ਹਾਲੇ ਇਹਦੇ ਵਿੱਚ ਵੀ ਪੈਣਾ ਜੇ ਠੀਕ ਹੈ ਜੀ ਅਜੇ ਹੋਰ ਉੱਪਰ ਹਾਲੇ ਬਿਲਕੁਲ ਬਿਲਕੁਲ ਪਏਗਾ ਸਰ ਚਾਂਪ ਸਾਡੀ ਤਿਆਰ ਸੋ ਚਾਂਪ ਰੈਡੀ ਹੋ ਚੁੱਕੀ ਹੈ ਤੇ ਚਾਂਪ ਦੀ ਸੈਂਟਰ ਚੋਂ ਕਟਿੰਗ ਬਿਲਕੁਲ ਸਰ ਜੀ ਜਿੰਨੇ ਪੀਸ ਛੋਟੇ ਹੋਣਗੇ ਮਲਾਈ ਅੰਦਰ ਤੱਕ ਜਾਏਗੀ ਇਹਦੇ ਠੀਕ ਹੈ ਤੇ ਇਹ ਮਲਾਈ ਚਾਂਪ ਜਿਹੜੀ ਆ ਉਹ ਰੈਡੀ ਹੋਣ ਲੱਗੀ ਆ ਦੇਸੀ ਘਿਓ ਵਾਲੀ ਸੋ ਇਧਰ ਪਿਆਜ਼ ਜਾਏਗਾ ਸਰ ਮਸਾਲਾ ਅਮੂਲ ਕਰੀਮ ਅਮੂਲ ਦੀ ਕਰੀਮ ਪ੍ਰਾਈਜ਼ ਹੈਗਾ ਸਿਰਫ 100 ਰੁਪਏ 100 ਰੁਪਿਆ ਫੁੱਲ ਪਲੇਟ ਦਾ ਪ੍ਰਾਈਜ਼ ਮੀਨ ਸੌਸ ਹੈ ਔਰ ਇਹ ਸਰ ਸਾਡੀ ਸਪੈਸ਼ਲ ਹੈ ਸੋ ਚਲੋ ਟੇਸਟ ਕਰਦੇ ਹਾਂ ਅਤੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਦੀ ਹੈਗੀ ਆ ਸਾਡੀ ਦੇਸੀ ਘਿਓ ਵਾਲੀ ਚਾਂਪ ਚਾਂਪ ਜਿਹੜੀ ਆ ਕਾਫ਼ੀ ਜ਼ਿਆਦਾ ਟੇਸਟੀ ਹੈਗੀ ਆ ਅਤੇ ਦੇਸੀ ਘਿਓ ਦੇ ਕਰਕੇ ਜਿਹੜੀ ਚਾਂਪ ਹੈਗੀ ਆ ਉਹ ਇੱਕਦਮ ਮੂੰਹ ਦੇ ਵਿੱਚ ਜਾ ਕੇ ਨਾ ਜਿਵੇਂ ਕਹਿ ਦਿਓ ਕਿ ਕੋਲੀ ਗਈ ਹੈਗੇ ਸੋ ਕਾਫ਼ੀ ਜ਼ਿਆਦਾ ਟੇਸਟੀ ਲੱਗੀ ਮੈਨੂੰ ਅਤੇ ਮੈਂ ਇੱਕ ਹੋਰ ਬਾਈਟ ਲਊਂਗਾ ਤੁਹਾਡੇ ਸਾਹਮਣੇ ਅਤੇ ਬਾਕੀ ਦੇਸੀ ਘਿਓ ਦਾ ਜਿਹੜਾ ਟੇਸਟ ਹੈਗਾ ਵਾ ਉਹ ਵੀ ਅਲੱਗ ਤੋਂ ਆ ਰਿਹਾ ਵਾ ਅਤੇ ਕਾਫ਼ੀ ਜ਼ਿਆਦਾ ਟੇਸਟੀ ਜਿੰਨੀ ਤਾਰੀਫ ਕਰ ਲਓ ਉੰਨੀ ਥੋੜ੍ਹੀ ਸੋ ਚਲੋ ਗਾਈਜ਼ ਇੱਧਰ ਸਾਡੇ ਕੋਲ ਹੈਗੇ ਆ ਜਿਹੜੇ ਮਲਾਈ ਮੋਮੋਜ਼ ਵਿਦ ਸਵੀਟ ਕੋਰਨਸ ਅਤੇ ਇਹ ਇਹਨਾਂ ਦੇ ਸਪੈਸ਼ਲ ਹੈਗੇ ਆ ਜੀ ਸਵੀਟ ਕੋਰਨਸ ਐਡ ਕਰਕੇ ਜਿਹੜੇ ਆ ਮੋਮੋਜ਼ ਰੈਡੀ ਹੋਏ ਆ ਸੋ ਚਲੋ ਟੇਸਟ ਕਰਕੇ ਦੇਖਦੇ ਹਾਂ ਅਤੇ ਨਾਲ ਸਾਡੇ ਕੋਲ ਹੈਗੀ ਆ ਚਟਨੀ ਚਟਨੀ ਨਵਾਜ਼ੀ ਸੋ ਚਲੋ ਟੇਸਟ ਕਰਦੇ ਹਾਂ ਵਾਹ ਜਦੋਂ ਮੈਨੂੰ ਗ੍ਰੀਨ ਚਟਨੀ ਜਿਹੜੀ ਨਾਲ ਦੇਖੀ ਮੈਂ ਤਾਂ ਮੈਨੂੰ ਲੱਗਾ ਕਿ ਇਹ ਕਾਫ਼ੀ ਜ਼ਿਆਦਾ ਜਿਹੜੇ ਆ ਮਿਰਚੀ ਵਾਲੇ ਹੋਣਗੇ ਬਟ ਜਦੋਂ ਸਵੀਟ ਕੋਰਨਸ ਨੇ ਆਪਣਾ ਕਮਾਲ ਦਿਖਾਇਆ ਅਤੇ ਇੱਕਦਮ ਜਿਹੜੇ ਆ ਬੈਲੈਂਸ ਹੋ ਗਿਆ ਅਤੇ ਕਾਫ਼ੀ ਅੱਛੇ ਜਿਹੜੇ ਆ ਪ੍ਰੈਪਰੇਸ਼ਨ ਬਹੁਤ ਵਧੀਆ ਅਤੇ ਟੇਸਟ ਵੀ ਇਹਨਾਂ ਦਾ ਜਿਹੜਾ ਕਾਫ਼ੀ ਜ਼ਿਆਦਾ ਵਧੀਆ ਹੈਗਾ ਵਾ ਅਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਇਹ ਵੀ ਜ਼ਰੂਰ ਟੇਸਟ ਕਰਿਓ ਇਹਨਾਂ ਸਪੈਸ਼ਲ ਜਿਹੜੇ ਦੇਸੀ ਘਿਓ ਦੇ ਵਿੱਚ ਜਿਹੜਾ ਆ ਉਹ ਵੀ ਇਹਨਾਂ ਦੀ ਸਪੈਸ਼ਲ ਚਾਂਪ ਦੇ ਵਾਂਗੂ ਪਾਇਆ ਗਿਆ ਵਾ ਅਤੇ ਇਹ ਸਰਦਾਰ ਜੀ ਸਪੈਸ਼ਲ ਮੋਮੋਜ਼ ਹੈਗੇ ਨੇ ਸੋ ਜ਼ਰੂਰ ਟੇਸਟ ਕਰਿਓ ਜੀ ਅਤੇ ਬਾਕੀ ਮੈਂ ਤਾਂ ਇਹੀ ਤੁਹਾਨੂੰ ਕਹਿਣਾ ਚਾਹੂੰਗਾ ਤੁਸੀਂ ਜਦੋਂ ਵੀ ਅੰਮ੍ਰਿਤਸਰ ਆਏ ਹੋ ਤਾਂ ਸਾਹਮਣੇ ਸ਼ਹਿਰਾ ਸਾਹਿਬ ਗੁਰਦੁਆਰਾ ਹੈਗਾ ਵਾ ਅਤੇ ਗੁਰਦੁਆਰੇ ਦੇ ਇੱਕਦਮ ਓਪੋਜ਼ਿਟ ਸਾਈਡ ਸ਼ਾਮੀ 5 ਵਜੇ
ਜਿਹੜੀ ਇਹ ਮਲਾਈ ਚਾਂਪ ਆ ਇਹ ਤੁਹਾਨੂੰ ਜਿਹੜੀ ਖਾਣ ਵਾਸਤੇ ਮਿਲ ਸਕਦੀ ਆ। ਤੁਸੀਂ ਇਹ ਮੌਕਾ ਮਿਸ ਨਾ ਕਰਿਓ ਜਦੋਂ ਵੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਆਓ। ਅਤੇ ਬਾਕੀ ਚਾਂਪ ਕਾਫੀ ਜ਼ਿਆਦਾ ਟੇਸਟੀ ਆ, ਦੇਸੀ ਘਿਓ ਵਾਲੀ ਚਾਂਪ। ਸੋ ਗਾਈਸ ਸਾਡੇ ਨਾਲ ਭਾਅ ਜੀ ਹੈਗੇ ਨੇ ਸਿਡ ਸੈਮ ਆਲਰਾਊਂਡਰ ਤੋਂ। ਅਤੇ ਭਾਅ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲੇ ਸਾਰਿਆਂ ਨੂੰ ਬੜਾ ਪਿਆਰ ਅਤੇ ਪਿਆਰ ਬੜਾ ਸਤਿ ਸ਼੍ਰੀ ਅਕਾਲ। ਅਤੇ ਇਹ ਮੇਰਾ ਯਾਰ ਜਿਹੜਾ ਹੈਗਾ ਜਸਪਾਲ ਸਿੰਘ ਗਰੋਵ, ਬੜੀ ਜ਼ਿਆਦਾ ਮਿਹਨਤ ਕਰਦਾ ਮੇਰੇ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਮੇਰੇ ਚੈਨਲ ਦਾ ਨਾਮ ਆ ਗਿਆ SIDSAM ਸਿਡ ਸੈਮ ਆਲਰਾਊਂਡਰ। ਅਤੇ ਇਹ ਵੀ ਚੈਨਲ ਨੂੰ ਦੇਖਣਾ, ਛੋਟੇ ਛੋਟੇ ਬੱਚੇ ਹੈਗੇ ਆ ਜਿਹੜੇ ਵੀਡੀਓਜ਼ ਫੂਡ ਵਲੌਗਸ ਬਣਾਉਂਦੇ ਆ, ਬੜੀ ਪਿਆਰੇ ਵਲੌਗਸ ਬਣਾਉਂਦੇ ਆ, ਉਹਨਾਂ ਦੇ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਮਿਲਦੇ ਹਾਂ ਦੁਬਾਰਾ ਫਿਰ ਤੁਹਾਨੂੰ ਓਕੇ ਜੀ ਇੱਕ ਨਵੀਂ ਵੀਡੀਓ ਦੇ ਵਿੱਚ ਇਕੱਠੇ ਮਿਲਾਂਗੇ। ਸੋ ਬਾਕੀ ਇੱਕ ਗੱਲ ਹੈਗੀ ਨੇ ਭਾਅ ਜੀ, ਸਿਡ ਸੈਮ ਆਲਰਾਊਂਡਰ ਦੇ ਪੂਰੇ ਮੈਂਬਰ ਨਹੀਂ, ਮਤਲਬ ਸਿਡ ਸੈਮ ਮੈਂਬਰ ਹੀ ਸਾਰੇ ਸਿਡ ਸੈਮ ਮੈਂਬਰ ਹੋ ਗਏ ਸਰ। ਮੈਂ ਤਾਂ ਸੇਵਾ ਕਰਤਾ ਉਹਨਾਂ ਦਾ। ਅਤੇ ਅੱਜ ਅਸਲੀ ਨਹੀਂ ਆਏ ਕਿਉਂਕਿ ਸਿਦਕ ਅਤੇ ਸਮਰਥ ਦੋਨਾਂ ਦਾ ਹੈਗਾ ਸੀ ਟਿਊਸ਼ਨਸ, ਅਤੇ ਇੱਕ ਹੈਗਾ ਸੀ ਉਹਨਾਂ ਦੀ ਡਾਂਸ ਮੀਟਿੰਗ, ਮਤਲਬ ਡਾਂਸ ਦੀ ਵੀ ਟਿਊਸ਼ਨ ਸੀ ਉਹਨਾਂ ਦੀ, ਇਸ ਲਈ ਉਹ ਆ ਨਹੀਂ ਪਾਏ। ਅਤੇ ਓਨਲੀ ਵੈਰੀ ਵੈਰੀ ਸੋਰੀ, ਨੈਕਸਟ ਟਾਈਮ ਜੇ ਹੋ ਸਕਿਆ ਅਤੇ ਤੁਹਾਡਾ ਫਿਰ ਕਲੈਬ ਕਰਾਂਗੇ, ਫਿਰ ਦੁਬਾਰਾ ਮਿਲਾਂਗੇ। ਅਤੇ ਸਾਡੇ ਦੋਨਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਅਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਚਲੋ ਮਿਲਦੇ ਹਾਂ ਦੁਬਾਰਾ, ਸਤਿ ਸ਼੍ਰੀ ਅਕਾਲ।